ਚੂਹਾ ਕਿੱਥੇ ਆ? ਮੈਨੂੰ ਨਾ ਕहीं ਫੜਨ ਦਾ। ਤੈਨੂੰ ਨਹੀਂ ਕਹਿਣਾ ਤੇ ਹੋਰ ਮੈਂ ਆਰਮੀ 'ਚ ਫੋਨ ਕਰਨਾ। ਜਾ ਕੇ ਫੜ ਉਹਨੂੰ। ਆਪੇ ਹੀ ਫੜ ਲਾ। ਬਿੱਲੀਆਂ 'ਚ ਹੋਰ ਵੀ ਬਹੁਤ ਕੁਆਲਿਟੀਆਂ ਹੁੰਦੀਆਂ ਕਿ ਸਿਰਫ ਚੂਹੇ ਫੜਨੇ ਹੁੰਦੇ ਆ। ਓ ਇੱਧਰ ਆ ਕੇ ਫੜ ਇਹਨੂੰ। ਫੜਦਾ ਰਿਹਾ ਆਪੇ ਹੀ। ਓਏ ਉੱਠ ਕੇ ਉਹਦੇ ਪਿੱਛੇ ਜਾ, ਮਾਰੀ ਥਣੀ ਬਾਹਰ ਗਿਆ ਹੀ। ਸ਼ਾਇਦ ਮੇਰੇ ਕੋਲੋਂ ਡੰਡੇ ਖਾਦੇ ਆ। ਤੈਨੂੰ ਕਾਫੀ ਦੇਰ ਹੀ ਹੋ ਗਈ। ਨਹੀਂ ਨਹੀਂ, ਮੈਂ ਜਾਣੀ ਉਹਦੇ ਪਿੱਛੇ। ਜੇ ਇਦਾਂ ਕੰਮ ਕਰਾਉਣਾ ਹੁੰਦਾ ਤੇ ਫਿਰ ਪਿਆਲੀ 'ਚ ਦੁੱਧ ਵੀ ਪਾਇਆ ਕਰੋ। ਅੱਧੀ ਰਹਿ ਗਈ ਮੈਂ ਤੇਰੇ ਕੋਲ ਆ ਕੇ। ਦੇਖ ਲੈ ਕਮਜ਼ੋਰੀਆਂ। ਠਹਿਰੋ ਮਰੇ। ਮੈਨੂੰ ਮਾਫ ਕਰ ਦੇ ਬੇਲਾ। ਕੰਨ ਫੜ ਲਾ ਓਏ। ਮੈਨੂੰ ਮਾਫ ਕਰ ਦੇ ਬੇਲਾ, ਲੰਮੀਆਂ ਤੈਨੂੰ ਮੁੰਡਾ ਦਊਗਾ। ਵਿਆਹ ਤੋਂ ਬਗੈਰ ਮੁੰਡਾ ਮਾਮਾ ਹੈਲੀਕਾਪਟਰ ਨੇ ਸਿੱਟ ਕੇ ਜਾਣਾ। ਚੱਲ ਮੈਂ ਦੁਆ ਕਰਦਾ ਲੰਮੀਆਂ ਤੈਨੂੰ ਤੇ ਤੇਰੇ ਮੁੰਡੇ ਨੂੰ ਇੱਕ ਸੋਹਣੀ ਜਿਹੀ ਬੀਵੀ ਦੇਵੇ। ਬਗੈਰ ਤਾਂ ਮੈਨੂੰ ਤੇ ਮੇਰੀ ਬੀਵੀ ਨੂੰ ਇੱਕ ਸੋਹਣਾ ਜਿਹਾ ਮੁੰਡਾ ਦਵੇ।